हाल चाल है, उम्मीद करता सारे ठीक ठाक होवोगे। स्वागत है अपने यूट्यूब चैनल पिंदर प्रिंस से। मैं पिंदर शुरू कर दिया अच्छा ब्लॉग। अपने मशीन च रात डीजल पा के लैके आना सी, पर रास्ता तंग होने करके आप रात डीजल नू नहीं गए। आप हुण सवेरे डीजल लैन जा रहे हैं। यह रास्ता इन्हों का ट्रैक्टर रास्ता जिदे विच दी आपां मशीन कट रहे हैं, क्योंकि रात को कोई टायर टूर च कुछ लग जाए दींदा नहीं है, ता करके आप मशीन हुण डीजल भरा के लैके आना। कि जिहड़े रास्ते आपां उहदे खेत दे विच मशीन लैके आए सी स्टार्टिंग च, वह रास्ता मीह पैण करके सारा दब गया, जिदे करके हुण खेत नूं आउण जाण दा एक ही रास्ता, इस आना पेगा, इस जाना पेगा, होर कोई दूजा रास्ता नहीं। सैड़ी कुंचवा आ पक्की पो, इकड़े पो। आई बिंदी मुत्तम, आई बिंदी नींद मुत्तम। अपने अपनी 51 इंची जी जीत मशीन उस डीजल पवा लिया, उस 30,090 का डीजल पाया, हूँ पवाना दूजी च। जी 41 इंची मशीन है मनप्रीत, उस डीजल पाया 21,200 का। अपने मशीन च डीजल भरा लेंदा, डीजल भरा के अपने इतने सड़क ले भी रोक लिया, बंदे रोटी लैके आते हैं फिर नाल लैके चलेंगे उन्होंने। बाकी जो उरे सीजन का काम हों, उ भी मशीन का वधिया मेला लगता, जिवें दो अपनिया खड़िया ने, एक न्यू हॉलैंड अगे खड़ी है देखो, तो इस तो बाद एक न्यू हॉलैंड इधर खड़ी है, एक वो पिछे खड़ी है मशीन ये। बाकी मशीन 3-4 खेतों च खड़िया ने, अपने भी तो अज लिया रोड से, क्योंकि आप डीजल पवा के लेके आए हैं। हाँ भाई न्यू हॉलैंड चलाउंदा, आप तो जानकारी लैने मशीन बारे। बई की हाल ने? ठीक है जी, वधिया वीरे। चलो वधिया वीरे। च की चीज़ा खास ने मशीन दियाँ? खास तो वीरे ये आए हैं भी, एक तो ग्रीस नहीं देना पैंदा बैरिंगा। अच्छा वीरे, बहुत बैरिंग है यार, जिन्होंने साल साल हो गया खोल के नहीं देखा कदे। ठीक है वीरे। मेन आ बस चेंजर हो गया, गियर ड्रामा, तो इन्होंने एक साइड आउंदा ग्रीस, दूजी साइड नहीं मारिया कदे। ठीक है वीरे। हाँ बाकी खासियत वड्डी ये है भी डबल थ्रेस है। अच्छा वीरे, चोक नहीं हुंदी? चोक नहीं हुंदी, जिहड़ी मर्जी फसल आ हस के बढ़दी आ। तीजा गेयर आ। अच्छा वीरे। हां दूजा किते माड़ा मोटा डिग्गिया होया तां उत्थे ला लो, नहीं तीजे गेयर च चलदी आ, स्टार्टिंग ही शुरू ही तीजे गेयर तों हुंदी आ दी। ठीक है। हां एक जिन्ना किन्ना टाइम हो गया वीरे चलाउंदे नूं आपां नूं ये मशीन? मैनूं हो गए 3 साल वीरे। 3 साल? किन्नी बार चोक होई हो वीरे? मैं कहना एक अद्धी बार हुई हूँ, वो भी जिम बिच फूस फराल जा ज्यादा आ जांदा ना अक्के जे। हां वीरे। अक्का जे च ज्यादा मोटे टांडे हुंदे आ, उत्थे होई आ दो क वारी, नहीं मक्की दे 5-5 सल्लां वाले भी आ जिहड़े टांडे जे। हां वीरे। उत्थे भी कदे चोक नहीं होई। मशीन एक नंबर है, कोई मर्जी फसल चला लो कि ला लो, कोई ए देखने वाली लोड़ नहीं। बाकी साल हो गया चलती क्रैंक वाले आप ग्रीस मारते हैं, बैरिंग देख लो तुम आप प्लेटा च बंद आ, कदे ग्रीस नहीं मारे इन्हों जो चलती है। ठीक है। थले चैन वाले आ, बलोर वाले आ, किसी ग्रीस नहीं आता किसी। ठीक है, इन्हें देखिए दिखाई
ਅੱਛਾ ਵੀਰੇ ਮੂਰੇ ਰੀਲ ਦੇ ਆ ਉਹ ਵੀ ਬਟਨ ਲੱਗਿਆ ਹੋਇਆ ਚੱਕਰ ਬਣਾਉਣ ਘਟਾਉਣ ਨੂੰ ਕਹਾਂ ਪਿਓ ਥੱਲੇ ਨਹੀਂ ਉਤਰਨਾ ਪੈਂਦਾ ਅੱਛਾ ਵੀਰੇ ਬਟਨ ਨੇ ਮਤਲਬ ਰੇਂਜ ਰੂਲ ਦੇ ਚੱਕਰ ਵੀ ਬਟਨ ਦੀ ਘੜਦੇ ਵੱਧਦੇ ਹਾਂ ਆ ਦੋ ਬਟਨ ਨੇ ਆ ਬਟਨ ਆ ਥ੍ਰੈਸਰ ਦਾ ਅੱਛਾ ਵੀਰੇ ਇੱਥੋਂ ਹੀ ਚੱਕਰ ਵਧਾਉਣੇ ਘਟਾਉਣੇ ਆ ਆਰਪੀਐਮ ਥ੍ਰੈਸਰ ਵਾਲਾ ਮੀਟਰ ਆ ਇਹ ਅੱਛਾ ਵੀਰੇ ਇੱਥੋਂ ਹੀ ਆਪਾਂ ਨੂੰ ਪਤਾ ਲੱਗ ਜਾਣਾ ਕਿਹੜੀ ਫਸਲ ਆ ਕਿੰਨੇ ਤੇ ਵਢਣੀ ਆ ਉੱਥੇ ਕਰ ਦੇਣੇ ਆ ਠੀਕ ਹੈ ਵੀਰੇ ਆ ਰੀਲ ਵਾਲੇ ਆ ਮੂਰਲੇ ਅੱਛਾ ਵੀਰੇ ਹਾਂ ਇੱਥੋਂ ਹੀ ਬਹਿ ਕੇ ਰੀਲ ਦੇ ਘਟਾਉਣੇ ਆ ਬਾਹਰ ਮਾਰਦੀ ਆ ਘੱਟ ਕਰ ਦੋ ਜੇ ਘਾਟਾ ਜ਼ਿਆਦੇ ਕਰ ਲੋ ਕਿਵੇਂ ਵੀ ਇੱਥੋਂ ਹੀ ਬਸ ਇੱਥੇ ਹੀ ਆ ਸਾਰਾ ਕੁਝ ਆ ਤੇ ਬਾਕੀ ਉਹ ਏਸੀ ਉਸੀ ਆ ਕੰਮ ਵਿੱਚੋਂ ਏਸੀ ਹਾਂ ਆ ਵੀਰੇ ਆ ਏਸੀ ਦੇ ਬਟਨ ਵਾਲੇ ਅੱਛਾ ਆ ਔਨ ਕਰਨ ਵਾਲਾ ਇਹ ਵੇਪਰ ਦਾ ਇਹ ਹੈਗਾ ਇਧਰ ਨੂੰ ਕਰ ਦਿਆਂਗੇ ਤਾਂ ਏਸੀ ਆ ਫੁੱਲ ਇੱਥੇ ਘਟਦਾ ਜਾਂਦਾ ਇਧਰ ਨੂੰ ਠੀਕ ਆ ਠੀਕ ਹਾਂ ਇਹੀ ਖਾਸੀਅਤ ਆ ਇਹਦੇ ਚ ਤੇ ਉਹ ਠੀਕ ਆ ਕੰਫਰਟੇਬਲ ਆ ਵਧੀਆ ਤਾਪ ਲਈ ਬਹੁਤ ਵਧੀਆ ਚੀਜ਼ ਆ ਹਾਂ ਆ ਤਾਂ ਮਤਲਬ ਲੀਵਰ ਜਿਵੇਂ ਕਟਰ ਵਾਲਾ ਹੋ ਗਿਆ ਰੀਲ ਵਾਲਾ ਹੋ ਗਿਆ ਹਾਂ ਚੇਂਜਰ ਪਹਿਲਾ ਦੂਜਾ ਕਟਰ ਵਾਲਾ ਪਰਲਾ ਰੀਲ ਵਾਲਾ ਹੋ ਗਿਆ ਅੱਛਾ ਵੀਰੇ ਤੇ ਡਰਾਈਵਰ ਆਹਾ ਬ੍ਰੇਕ ਆ ਇਹਦੇ ਡਬਲ ਕਲਚ ਪੈ ਪੈਡਲ ਆ ਬ੍ਰੇਕ ਨਾ ਰੇਸ ਪੈਰ ਵਾਲੀ ਜਿਵੇਂ ਆਪਣੇ ਉਧਰ ਲਵਾ ਲੈਂਦੇ ਆ ਇਹਦੇ ਆਉਂਦੀ ਹੋਈ ਆ ਇਹ ਆ ਪੈਰਾਂ ਦੀ ਰੇਸ ਆ ਜੀ ਭਾਈ ਕਿੰਨੇ ਕੁ ਚੱਕਰਾਂ ਦੇ ਵੱਢਦੇ ਹੋ ਤੁਸੀਂ ਇਹ ਵੀਰੇ 800 ਦੇ ਠੀਕ ਆ ਠੀਕ ਆ 800 ਚੱਕਰ ਆ ਅਲੱਗ ਅਲੱਗ ਫਸਲ ਆ ਜਿਵੇਂ ਰਾਗੀ ਵੱਢਾਂਗੇ ਅੱਛਾ ਜਿਵੇਂ ਆਪਣੀ ਮਤਲਬ ਦੂਜੀਆਂ ਮਸ਼ੀਨਾਂ ਨੇ ਉਹਨਾਂ ਦੇ ਜਿਵੇਂ ਆਪਾਂ 15 1500 ਚੱਕਰ ਕਰਕੇ ਜਾਂ 1600 ਕਰਕੇ ਮਤਲਬ ਚੱਕਰ ਘਟਾਉਣਾ ਵਧਾਉਣਾ ਇਹਦੇ ਆਰਪੀਐਮ ਘਟਾਉਣਾ ਵਧਾਉਣਾ ਪੈਂਦਾ ਨਹੀਂ ਇਹਦੇ ਇੰਜਨ ਦੇ ਚੱਕਰ ਆ ਵੀਰੇ ਹਾਂ ਉਹ 2000 ਤੇ ਕਰ ਲਈਦੇ ਆ ਅੱਛਾ ਵੀਰੇ ਜਦੋਂ ਫਸਲ 'ਚ ਚੱਲ ਪਈ ਰਨਿੰਗ 'ਚ ਉਦੋਂ ਇਹ 100 ਚੱਕਰ ਘਟਾ ਦਿੰਦੀ ਆ ਠੀਕ ਬਸ ਇਹ ਨਹੀਂ ਵੀ ਦੂਜੀਆਂ ਮਸ਼ੀਨਾਂ ਵਾਂਗੂ 1600 ਚੱਕਰ ਤੇ ਵੱਢ ਲਓ 1700 ਤੇ ਨਹੀਂ ਇਹਦੇ 2000 ਕਰਨਾ ਪੈਂਦਾ ਇੰਜਨ ਦਾ ਚੱਕਰ ਠੀਕ ਆ ਉਹ 100 ਫਿਰ ਘਟਾ ਹੀ ਦਿੰਦੀ ਆ ਇਹ ਬਾਕੀ ਸੈਟਿੰਗ ਇਹਦੀ ਸੁੱਚਾਂ ਦੀ ਹੋਈ ਹਾਂ ਸੁੱਚਾਂ ਤੋਂ ਆ ਸਾਰੀ ਸੈਟਿੰਗ ਇਹਦੀ ਬਾਕੀ ਚੱਕਰਾਂ ਵਾਲੀ ਮੋਟਰ ਉਹ ਦੂਜੇ ਸਾਈਡ ਆ ਮੂਰੇ ਇਹਦੇ ਵਧਾਉਣ ਵਧਾਉਣ ਅੱਛਾ ਅੱਛਾ ਪਰਲੀ ਸਾਈਡ ਉਹ ਵੀ ਉਹਦੇ ਨਾਲ ਦੀ ਹੋਇਆ ਸੇਮ ਮੋਟਰ ਆ ਦੋਨੇ ਠੀਕ ਆ ਆ ਚੀਜ਼ ਵੀ ਬਣਦੇ ਆ ਹਾਂ ਵੀਰੇ ਇਹ ਚੈੱਕ ਲੱਗੇ ਹੋਏ ਆ ਚੀਜ਼ ਮਤਲਬ ਵਧੀਆ ਹਾਈਡ੍ਰੋਲਿਕ ਚੈੱਕ ਲਾ ਰਹੇ ਨੇ ਸੀਲਡਾਂ ਨੂੰ ਚੈੱਕ ਠੀਕ ਆ ਉਹ ਵੀ ਸੀਲਡਾਂ ਸੁੱਖ ਨਾਲ ਬਹੁਤ ਬੜੀਆਂ ਨੇ ਨਹੀਂ ਕਿ ਵੀ ਛੋਟੀਆਂ ਛੋਟੀਆਂ ਨੇ ਨਹੀਂ ਖੁੱਲੇ ਮਤਲਬ ਵਧੀਆ ਖੁੱਲੀ ਬਣਾਈ ਹਾਂ ਖੁੱਲੀ ਬਣਾਈ ਹੋਈ ਆ ਮਸ਼ੀਨ ਆਪਣੇ ਸੱਜਣ ਪੈਰੇ ਰੋਟੀਆਂ ਲੈ ਕੇ ਆਉਣ ਵਾਲੇ ਤੇ ਉਹਨਾਂ ਨੇ ਰੋਟੀਆਂ ਲਿਆਂਦੀਆਂ ਪਰ ਮਸ਼ੀਨ ਲੱਭੀ ਨਹੀਂ ਆਇਆ ਹਲੇ ਰੋਡ 'ਤੇ ਹੀ ਖੜੇ ਨੇ ਤੁਸੀਂ ਲੇਟ ਹੋ ਗਏ ਜੀ ਅੱਜ ਬਹੁਤ ਹਾਂ ਠੀਕ ਹੈ ਚੱਲੀਏ ਲੈ ਕੇ ਫਿਰ ਹੁਣ ਚੱਲੀਏ ਲੈ ਕੇ ਜੀ ਹਾਂ ਹਾਂ ਅੱਜ ਅੱਜ ਦਾ ਕੱਲ੍ਹ ਨੂੰ ਤਾਂ ਆਪਣਾ ਲਾਂਗਰੀ ਆ ਜੂ ਚੱਲ ਫਿਰ ਆਪਾਂ ਠੀਕ ਆ ਹਾਂ ਫਿਰ ਕੰਮ ਸੂਤ ਆ ਜੂ ਚਲੋ ਇਹਨਾਂ ਨੂੰ ਕਹੋ ਮਾਰੋ ਸਲਫਾਂ ਚੱਲਦੇ ਆ ਕਰਨਾ ਜੀ ਕਿਸਾ ਦਿੰਦਾ ਇੱਕ ਦੋ ਜਿਹੜੀਆਂ ਕਿਸਾ ਉਹਨਾਂ ਦੀ ਆਹ ਮਸ਼ੀਨ ਆਪਾਂ ਨੇ ਡੀਲ ਪਵਾ ਕੇ ਲਿਆ ਕੇ ਖੇਤ 'ਚ ਕਰਤੀ ਸਟਾਰਟ ਇਹ ਅੱਜ ਰੋਡ ਲਵੇ ਚੱਲਦੀ ਆ ਸੜਕ ਦੇ ਲਵੇ ਕਿਵੇਂ ਹੋ ਬਾਈ ਜੀ ਹੈ ਠੀਕ ਆ ਇੱਥੇ ਰੋਡ ਲਵੇ ਤਾਂ ਜੀ ਲੱਗਦਾ ਹੂੰ ਜੀ ਤਾਂ ਸਾਰੇ ਕਿਤੇ ਲੱਗਦਾ ਅੱਛਾ ਕਿਵੇਂ ਆ ਇਹਦਾ ਖੇਤ ਸੁੱਕੇ ਹੋਣਗੇ ਮਸ਼ੀਨ ਅਸਲ ਚ ਵੱਢਣ ਨੂੰ ਇਹ ਜੀ ਫਸਲ ਆਪਣੇ ਆਪਣੇ ਦੋਵੇਂ ਮਸ਼ੀਨਾਂ 'ਚ ਡੀਜ਼ਲ ਪਵਾਤਾ ਉਹ ਖੇਤ 'ਚ ਚਾਲੂ ਕਰਤੀਆਂ ਹੁਣ ਤੀਜੀ ਮਸ਼ੀਨ ਕੋਲ ਚੱਲਦੇ ਆ ਮਲਕੀਤ ਕੋਲ ਉਹ ਇੱਥੋਂ 10-15 ਕਿਲੋਮੀਟਰ ਆ ਨਾਲੇ ਤਾਂ ਉਹਨਾਂ ਦਾ ਕੰਮ ਕਰ ਦੇਖ ਕੇ ਆਉਣਾ ਅਤੇ ਬਾਕੀ ਉਹਨਾਂ ਨੇ ਮਸ਼ੀਨ ਦਾ ਸਮਾਨ ਮੰਗਾਇਆ 2-3 ਆਈਟਮਾਂ ਉਹਨਾਂ ਨੂੰ ਉਹ ਦੇ ਕੇ ਆਉਣਾ ਉਹਨਾਂ ਕੋਲ ਚੱਲਦਾ ਹੁਣ ਆਪਾਂ ਆਪਣੇ ਉਹਨਾਂ ਮਸ਼ੀਨਾਂ ਕੋਲੋਂ ਮਲਕੀਤ ਮਸ਼ੀਨ ਕੋਲ ਆ ਗਏ ਅਤੇ ਉਰੇ ਇਹਨਾਂ ਦਾ ਕੰਮ ਠੀਕ ਚੱਲੀ ਜਾਂਦਾ ਅਤੇ ਮਿਲਾਉਣਾ ਤੁਹਾਨੂੰ ਬੰਦਿਆਂ ਨਾਲ ਵਧੀਆ ਚੱਲੀ ਜਾਂਦਾ ਕਿੰਨੇ ਦਿਨਾਂ ਦਾ ਉਰੇ ਇਹ ਗੱਲ ਨੂੰ ਇਹ ਕਹਿੰਦੇ ਨੇ ਵੀ ਦਾਣੇ ਦਾਣੇ ਤੇ ਖਾਣੇ ਵਾਲੇ ਦਾ ਨਾਮ ਆਪਾਂ ਮਾਮੇ ਹੁਣਾਂ ਕੋਲ ਆਏ ਤੇ ਇਹਨਾਂ ਦੀ ਮਸ਼ੀਨ ਦਾ ਕੰਮ ਕਾਰ ਦੇਖਣ ਅਤੇ ਇਹਨਾਂ ਦਾ ਹਾਲ ਚਾਲ ਪੁੱਛਣਾ ਪਰ ਆਉਂਦਿਆਂ ਨੂੰ ਇਹ ਚੌਲ ਚੱਲ ਰਹੇ ਨੇ ਹੁਣ ਇਹ ਕਹਿੰਦੇ ਚੌਲ ਖਾ ਕੇ ਜਾਇਓ ਜਿਹੜੇ ਉਰੇ ਚੌਲ ਆਪਾਂ ਲੈ ਕੇ ਆਉਣੇ ਹੁੰਦੇ ਆ ਖਾਸਾ ਸਮਾਨ ਆਉਂਦਾ ਨਾਲ ਇਹਨਾਂ ਦੇ
ਜਿਵੇਂ ਆਹ ਦਹੀਂ ਆਹ ਦਹੀਂ ਹੋ ਗਿਆ ਆਹ ਗਿਆ ਆਹ ਸਾਂਬਰ ਅਤੇ ਆਹ ਰਸਮ ਚੌਲਾਂ ਦੇ ਪਾਉਣ ਨੂੰ ਦਾਲ ਅਤੇ ਆਹ ਸੁੱਕੀਆਂ ਆਹ ਸੁੱਕੀਆਂ ਸਬਜ਼ੀਆਂ ਜੀ ਅਤੇ ਆਹ ਚੌਲ ਨੇ ਇਹ ਐਂ ਪੈਕ ਕਰਕੇ ਤੋਰਦੇ ਨੇ ਇਹਨਾਂ ਨੂੰ ਪਾਰਸਲ ਕਹਿੰਦੇ ਨੇ ਖਾਣਾ ਇੱਥੇ ਹੱਥਾਂ ਨਾਲੇ ਪੈਂਦਾ ਕਿਉਂ ਮਾਮਾ ਕਿਉਂ ਮਾਮਾ ਚੱਲ ਰਿਹਾ ਕੰਮ ਹੈ ਫਿਰ ਠੀਕ ਆ ਠੀਕ ਆ ਕਿਵੇਂ ਚਮਚੇ ਨਾਲ ਵੱਧ ਸਵਾਦ ਲੱਗਦੇ ਨੇ ਕਿ ਹੱਥਾਂ ਨਾਲ ਜਿੱਥੇ ਖਾਧੋ ਉੱਥੇ ਮਰੇ ਭਾਂਡੇ ਬਗਾ ਕੇ ਠੀਕ ਆ ਠੀਕ ਆ ਇਹਨਾਂ ਕੋਲ ਕੋਈ ਖੜਨ ਦਾ ਕੋਈ ਚੱਕਰ ਨਹੀਂ ਹੈਗਾ ਕਿ ਪੁਰਾਣਾ ਮੁੰਡਾ ਭੇਤੀ ਆ ਲਿਖ ਪੜ ਲੂਗਾ ਚਲਾਈ ਜਾਂਦਾ ਗਾਹਾਂ ਦੀ ਗਾਹਾਂ ਪੁੱਛ ਕੇ ਕੰਮ ਵੀ ਪਤਾ ਕਰੀ ਜਾਂਦਾ ਹੈ ਅਤੇ ਆਪਾਂ ਇਹਨਾਂ ਨੂੰ ਸਮਾਨ ਬਣਾਉਣਾ ਅਤੇ ਮਸ਼ੀਨ ਦੇ ਦੋ ਤਿੰਨ ਸਮਾਨ ਜਿਹੜੇ ਇਹਨੂੰ ਫੜਾ ਗਏ ਜਿਵੇਂ ਫਿੰਗਰਾਂ ਘੱਟ ਗਈਆਂ ਥੋੜ੍ਹੀਆਂ ਜਾਂ ਇੱਕ ਅੱਧੀ ਡੱਬੀ ਪਲੇਟਾਂ ਦੀ ਦੇਗੀ ਜਾਣੀ ਤੀ ਜਾਂ ਥੋੜ੍ਹਾ ਮੋਟਾ ਕੋਈ ਬੈਰਿੰਗ ਸ਼ੈਰਿੰਗ ਹੋਰ ਅਤੇ ਉਹ ਇਹਨਾਂ ਨੂੰ ਦੇ ਤਾ ਹੁਣ ਆਪਾਂ ਆਪਣੇ ਉਹਨਾਂ ਮਸ਼ੀਨਾਂ ਕੋਲ ਚੱਲਦੇ ਹਾਂ ਦੁਬਾਰਾ ਹਾਂਜੀ ਕਿਵੇਂ ਬਾਈ ਜੀ ਸਾਡਾ ਜਿਹੜਾ ਹੁਣ ਇਹ ਲੱਗਾ ਤੁਹਾਡੇ ਕੋਲ ਸਵੇਰ ਦਾ ਜਾਂ ਹੋਰ ਤੁਸੀਂ ਤਾਂ ਉੱਧਰ ਫਿਰੇ ਜਾਣੋ ਇੱਧਰ ਹੀ ਮਾਰ ਲਿਆ ਕਰੋ ਗੇੜਾ ਇੱਧਰ ਵੀ ਦੋ ਸਾਨੂੰ ਐਂ ਵੀ ਤੁਸੀਂ ਸੀਨੀਅਰ ਬੰਦੇ ਹੋ ਤੁਸੀਂ ਤਾਂ ਕਿਸੇ ਹਿਸਾਬ ਨਾਲ ਕੰਟਰੋਲ ਕਰੇ ਲਵੋਗੇ ਤਾਂ ਕਰਕੇ ਅਸੀਂ ਉਹਨਾਂ ਮਸ਼ੀਨਾਂ ਕੋਲ ਜ਼ਿਆਦਾ ਰਹਿੰਦੇ ਹਾਂ ਉਹ ਸੁੱਖੇ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਪਹਿਲਾਂ ਉਹਨਾਂ ਕੋਲ ਤੇ ਅਸੀਂ ਉਹ ਤੋਂ ਬਾਅਦ ਫਿਰ ਅਸੀਂ ਮਲਕੀਤ ਕੋਲ ਵਗੇ ਸੀ ਅੱਜ ਹੋਏ ਜਾਂਦਾ ਐ ਵੀ ਚੱਲ ਇੱਕ ਨੱਦੀ ਵਰਤਾ ਬੰਦਾ ਆ ਜੇ ਵਿੱਚ ਵੀ ਨਹੀਂ ਠੀਕ ਆ ਨਾ ਵਿਸ਼ਵਾਸ ਆ ਤੁਹਾਡੇ ਤੇ ਫੁੱਲ ਆ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਕਿਵੇਂ ਠੀਕ ਚੱਲੀ ਜੀ ਹੋਰ ਵਧੀਆ ਚੱਲੀਆਂ ਦੀ ਵਧੀਆ ਬਾ ਠੀਕ ਆ ਠੀਕ ਆ ਅੱਜ ਅੱਜ ਦਾ ਹੋ ਇੱਥੇ ਦਾ ਕੰਮ ਮੈਨੂੰ ਲੱਗਦਾ ਹਾਂ ਬਸ ਅੱਧੀ ਕਿ ਦਿਹਾੜੀ ਕਰ ਲੂੰ ਲੱਗੂ ਇੱਧਰ ਬਾ ਠੀਕ ਆ ਠੀਕ ਆ